पेटी ਤੇ ਜਾਂਦੀ ਨਜ਼ਰ ਆਉਂਦੀ ਓਏ ਗੱਲ ਨਹੀਂ ਤੁਸੀਂ ਨਾ ਪਾ ਲੈਣਾ ਬਸ਼ੀਰਿਆ ਹੋਸ਼ ਕਰ ਸਰ ਜੀ ਮੈਂ ਸੁਣਿਆ ਜਦੋਂ ਤੁਸੀਂ ਨਿੱਕੇ ਹੁੰਦੇ ਸੀ ਤੁਹਾਨੂੰ ਬਿੱਲੀ ਚੁੱਕ ਕੇ ਲੈ ਜਾਂਦੀ ਸੀ बशीर रशीद रशीद मैं तेन हजार बारी समझाया सलूट ना मारिया कर मेरे दिमाग में धमक बनती है कौन है हवालात किथे हवालात कौन है बैठो सर कोई अपना बंदा कौन है हवालात कौन है अंदर हाँ छीते फनीर का प्यो अल्लाह का वास्ता ही की सर वो छीते फनीर का प्यो हाँ जी वो नीता शीश नाल फड़ ले आयो अंदर जनानियां दी आवाज़ कित्थों आ रही हैं ए सर छीते फनीर दी भैन जे ओ छीमा तमुई नूं भी फड़ ले आयो कोई ना होनी किस तरह हो गई है सर जी बड़ी मुश्किल नाल इन्हां काबू कीता है खुदा दया बंदे आ कोई तेरी बड़ी तरक्की होनी है तू साडी जान बचा ली है थैंक यू सर इन्हां नूं बाहर छिक लाया आ उस्ताद बशीर केड़ा उस्ताद उस्ताद दा पुत्र दे उस्ताद तन मैं तू छीते फनीर का प्यो है सलील दे बचिया सिर के उत्ते फदन वास्ते शायद कौन नहीं लवाई घंटा हो गया जितनी गल सारी थुक मेरे मुंह से आई चुप कर जा
ਅੱਪਾ ਜੀ ਜਿਹੜੇ ਨੇ ਨਾ ਬੜੀਆਂ ਸਾਹਿਬ ਜੀ ਅੱਪਾ ਜੀ ਵੀ ਤੁਹਾਡੇ ਬਾਰੇ ਕਹਿੰਦੇ ਸੀ ਕੀ ਆਂਦੇ ਨੇ ਕਹਿੰਦੇ ਜੀ ਸਾਹਿਬ ਜੀ ਦਾ ਮੂੰਹ ਇੰਜ ਜਿਵੇਂ ਟੂਟੀਆਂ ਕਸਣ ਨਾਲ ਰਹਿਣ ਚ ਹੁੰਦਾ ਅੱਪਾ ਜੀ ਤੇ ਤੂੰ ਨਹੀਂ ਇਹ ਕਹਿੰਦੀ ਇਹ ਮੈਨੂੰ ਕਹਿੰਦੀ ਜਦੋਂ ਪੁਲਿਸ ਚ ਨਹੀਂ ਸੀ ਨਾ ਗੁਜਰਾਤ ਚੂਹਾ ਬਣਾ ਕੇ ਇਹਨੂੰ ਮੰਗਦੇ ਅੱਪਾ ਜੀ ਪਤਾ ਮੈਂ ਨਹੀਂ ਗਿਆ ਸਾਡੇ ਸਾਹਿਬ ਨੂੰ ਚੂਹਾ ਬਣਾ ਕੇ ਜਾਂ ਮੰਗਦੇ ਸਨ ਤੇਰੇ ਘਰੋਂ ਮੰਗਦੇ ਸਨ ਓਏ ਇਨਸਾਨ ਦਾ ਪੁੱਤਰ ਬਣ ਲੈ ਜਾ ਆਪਣੀ ਧੀ ਤੇ ਟੁਰ ਜਾ ਇੱਥੇ ਮੇਰੀ ਜੇਬ ਦੇ ਵਿੱਚੋਂ 70 ਰੁਪਏ ਕੱਢ ਲੈ ਲੈ ਯੋ ਅਜ਼ਲਿਆ ਬੱਚਿਆ ਤੇਰੇ ਇੱਕ ਬੇਵਕੂਫੀ ਦੀ ਵਜ੍ਹਾ ਤੋਂ ਸਾਰਾ ਡਿਪਾਰਟਮੈਂਟ ਬਦਨਾਮ ਹੁੰਦਾ 70 ਰੁਪਏ ਬੜੀ ਮਿਹਰਬਾਨੀ ਐਸੇ ਮੇਰੇ ਕੋਲ ਵੀ ਕੋਈ ਨਹੀਂ ਲੇਕਿਨ ਕੋਈ ਐਸੀ ਗੱਲ ਨਹੀਂ ਮੈਂ ਨਿਆਂ ਦੇਣਾ ਮੈਂ ਤੈਨੂੰ 70 ਰੁਪਏ ਦੇਾਂਗਾ ਆ ਬੂਟੇ ਮਹਿਰ ਨੂੰ ਫੜ ਕੇ ਨਾ ਅੰਦਰ ਡੱਕਿਆ ਬੂਟੇ ਮਹਿਰ ਨੂੰ ਫੜਨਾ ਤੇ ਨੰਗੀ ਤਾਰ ਬਿਜਲੀ ਦੀ ਫੜਨਾ ਇੱਕ ਗੱਲ ਜੋ ਹੈ ਕਿ ਫੜ ਕੇ ਨਾ ਅੰਦਰ ਡੱਕਿਆ ਮੈਨੂੰ ਲੈ ਕੇ ਆ ਉਸ ਨੂੰ ਮੈਂ ਆ ਬੂਟਾ ਮਹਿਰ ਮੈਂ ਅੱਛਾ ਅੱਛਾ ਮਾਫ ਕਰ ਦੇਣਾ ਤੁਹਾਡੇ ਕੰਨ ਵੜਦੀ ਹੈ ਤੇ ਟਿੰਡ ਕਰਨ ਵਾਲੀ ਮਸ਼ੀਨ ਹੀ ਰਹਿ ਜਾ ਬਾਕੀ ਹੈ ਨਾ चाची और मित्र खबरदार जाके तो खबरियां लैके आ जिस खुड भी आए ने बशीर तेरे वर्गे बंदे जेड़े महकमे दे विच आए ने ना इस वजह तो वड्डे अफसर भी बदनाम और जलील हो रहे हैं माफी चाहना साहब जी साहब जी ਤੁਸੀਂ ਦੰਦੀ ਜ਼ੋਰ ਦੀ ਵਰਤਦੇ ਕਿ ਤੋਤਾ ਜੇ ਨਕਾ ਆਇਆ ਕੈਨ ਨਕਾ ਆਰਾਮ ਨਾਲ ਓਏ ਸਾਹ ਇਧਰ ਆਣ ਦਾ ਉਹ ਨੇਪਾਲ ਦੇ ਵਜ਼ੀਰੋ ਸਲਾਮ ਅਲੈਕਮ ਸਾਹਿਬ ਜੀ ਅੱਜ ਬੜਾ ਦਰਾ ਵਾਲੇਕਮ ਅਸਲਾਮ ਓਏ ਓ ਪਾਪੇ ਹਾਂਜੀ ਆ ਸਾਹਿਬ ਹੋਰਾਂ ਦੀਆਂ ਲੱਤਾਂ ਬੋਟੇ ਜੇ ਕੋਈ ਖਿਦਮਤ ਕਰਾਣੀ ਹੁੰਦੇ ਸਾਹਿਬ ਹੋਰਾਂ ਦੀਆਂ ਲੱਤਾਂ ਬੋਟੇ ਜੀ मेरी गल सुन चला के आओ जी ए शीदा फनियर जेड़ा सी उसकी मुखबरी तुसी कीती सी ते सी ਰੇਟ ਕੀਤੀ ਸੀ ਯਾਰ ਨੇ ਜੀ ਸਾਹਿਬ ਇਹ ਤੁਹਾਨੂੰ ਕੋਈ ਇਨਾਮ ਸ਼ਨਾਮ ਵੀ ਮਿਲਿਆ ਸੀ ਉਹ ਨਹੀਂ ਜਨਾਬ ਹਲੇ ਤੇ ਕਾਗਜ਼ੀ ਕਾਰਵਾਈ ਚੱਲ ਰਹੀ ਹੈ ਲੋ ਜੀ ਤੁਹਾਡੇ ਵਾਸਤੇ ਬੜੀ ਅੱਛੀ ਨਿਊਜ਼ ਹੈ ਮੇਰੇ ਅੱਛਾ ਜੀ ਤੁਹਾਡੇ ਵਾਸਤੇ ਹਕੂਮਤ ਪਾਕਿਸਤਾਨ ਨੇ ਸਵਾ ਲੱਖ ਰੁਪਏ ਦਾ ਇਨਾਮ ਦਿੱਤਾ ਅੱਛਾ ਜੀ ਜੀਓ ਕੀ ਬਾਤ ਇਸ ਤੋਂ ਵੱਡੀ ਵੀ ਇੱਕ ਖੁਸ਼ਖਬਰੀ ਆਈ ਓ ਜੀ ਸਾਹਿਬ ਦੱਸੋ ਸ਼ੀਦਾ ਫਨੀਅਰ ਅਦਾਲਤ ਵਿੱਚੋਂ ਭੱਜ ਗਿਆ ਨਾ ਸੁ ਚਾਚੇ बच्चे नोट ले ले।